दीन दुनिया दे वाली ताकत चबर छतर दे मालिक धन धन सतगुरु श्री गुरु ग्रंथ साहिब सच्चे पातशाह जी के चरणों में विराजमान गुरु रूप गुरु सरूप सात संगत जी गुरफतेह की सांझ पाओ कोई रसना वांझी ना रहे उतर दिओ वाहिगुरु जी का खालसा वाहिगुरु जी की फतेह। गुरु रूप सात संगत जीओ साडियां जो चार मंगा जो आपां लिखती रूप में भी थां थां बैनर उत्ते लिख के लाइया और स्टेज तो बार बार उन्हां दा जिक्र किया जाता है ये मैं तां दोहराउण लगा क्योंकि आउण लग्या पत्रकार पुछदे सन कि कीहड़ियां मंगा। सब तो वड्डी मंग साडी ये है कि धन धन सतगुरु श्री गुरु ग्रंथ साहिब सच्चे पातशाह जो जगत गुरु हैं उन्हां दी जो पिछले समय में बादल सरकार दे वेले बेअदबी होई और पत्रे अंग जिहड़े सन सतगुरां दे लीर लीर करके गलियां नालियां विच खलारे गए तीन बारी सिट बैठी पर उन्हां ने इंसाफ नहीं दिता। और इंसाफ क्यों देंदे क्योंकि आप उन्होंने करवाया सी और दूजिया ने वादा किया कि आपां तुहानूं इंसाफ देवांगे वह भी मुकर गए। और उस तो बाद एक होर सरकार आई तीन क महीने रही उसने वादा किया वह भी मुकर गई। पर ठीक है कोर्टा ने और प्रशासन ने सानूं इंसाफ नहीं दिता पर जो उपरली दरगाह का मालिक है उसने ऐसा इंसाफ दिता कि ये जो पार्टियां अपने आप को दसदियां सन कि साडा राज कदी खत्म नहीं हो सकता खत्म तो की होना और ऐसी उन्हां दा डाउनफॉल आया और दोनों पार्टियां दियां फटियां खड़ गई। तीजी सरकार जिहड़ी है हुण आई चौथी ये मत समझे कि लोगों की पापुलैरिटी करके आप अगे आए हैं ये इन्हों भुलेखा है ये केवल दे केवल इस करके आए आ क्योंकि और बादलों ते कांग्रेस नू जिन्हां ने गुटका साहब की सहु खाधी और जिन्हां ने गुरु ग्रंथ साहब जी दी बेअदबियां कराईयां ते उन्हां नू प्रोटेक्ट किया उन्हां नू हराउण वास्ते साडे पास असी कोई तीजा बदल दे नहीं सकीए जो तीजा बदल सी उस नूं लोकां ने जिता दिता। मत ये समझना कि असी कोई पापुलैरिटी दे नाल जां किसी लियाकत दे नाल जिते हाँ और इन्हां ने भी वादा किया सी कि असी तुहानूं दो महीने दे विच इंसाफ देवांगे पर अज देख लो एक साल हो गया इन्हां दे कन्न उत्ते जू नहीं सरकी। और मैं गुरु ग्रंथ साहिब जी के चरणों में खलो के यह दावा करदा जे इन्होंने जो एक कौमी इंसाफ मोर्चा लग्या ये इंसाफ ना दिता अगले साल इन्हों बिस्तरा जड़ा है आने वाली इलैक्शन साढ़े वीर गोल कर देंगे। और दूसरी साड़ी मंग है कि जिन्हां बंदी सिंघां ने उन्हां दा कोई घरोगी झगड़ा नहीं सी ना कोई वन वट्टे दा वैर सी ना कोई होर उन्हां ते दोष सी उन्हां ने अपना जदों कोर्टा ने न्याय नहीं दिता और कानून चुप कर रहा और उस समय दी बुचड़ सरकार बेंते नूं सोझणा कीता ते साडी जो नशल कुसी दिन रात हो रही सी उस नूं ठन पाई उस दे अधीन जो उन्हां नूं सजावां मिलियां और वो उम्र कैद तो दुगनी सज़ा भोग चुके है पर अजे तक कोई दुनिया का कानून उंजे भारत कहिंदे कि असीं सारे नालों वड्डी डेमोक्रेसी है पर जो इत्थे डिक्टेटरशिप है शायद ही इहदे नाल दी किते आपां नूं होर देखने विच आवे कोई इंसाफ नहीं दिता। और एक दिन भी किसी नूं हिरासत विच रखना जिहड़ा वो कानून इजाजत नहीं दिंदा बहुत वड्डा जुर्म है। पर 27 साल तो 30 साल तो साडे बंदी सिंह जिहड़े आ
वो जेलों के नज़रबंद है और नज़रबंद भी जेडे आ कोई दिल्ली आ कोई कित आ कोई कित आ उन्होंने पंजाब भी नहीं लिया जाता ता ते ना उन्होंने परोल दी जाती है। ये साढ़े नाल दूसरा धक्का बहुत वड्डा हो रहा देश का इंसाफ लैण वास्ते इस 7 जनवरी आप अरदास करके ये मोर्चा आरंभ किया। तीसरा साड़ी मंग है जो 328 सरूप गुम हुए है भावें वो साड़ी धार्मिक जथेबंदी है श्रोमणी गुरुद्वारा प्रबंधक कमेटी पर अखलाकी तौर पर फर्ज बनता है कि वो सरूप कित्थे गए किनू दिते गए वो कित्थे हैं क्योंकि एक सरूप बुरजवार सिंह विचों चोरी होया सी अज तक वह खमियाजा आप भुगत रहे हैं पर जिथे 328 सरूप गायब होए होन इन्हों का फर्ज बनता अखलाकी धार्मिक तौर पर जो जथेबंदी है कि वह सारा लोगों के सामने असलीयत जो है चिट्ठा जो है वह लोगों के सामने खोलन और जो गुरु ग्रंथ साहब सच्चे पातशाह जी का चौथा साड़ी मंग जो है जो गुरु के सिख गुरु ग्रंथ साहब जी दे जो बेअदबी होई उस दा इंसाफ मंग रहे सन कोटकपूरा बैबल कलां दे विच और सतनाम वाहिगुरू का जाप करदिया होया उन्हां दे उत्ते गोली चला के 2 सिंह शहीद कर दिते अनेकां फटड़ होए लाठियां मार मार के कुट के उन्हां नूं आरी कर दिता गया पर जिन्हां ने कीता जिन्हां दे हुक्म नाल होया अजे तक छाती ते हाथ मार के दंद नौने फिरदे आ और सानू नित चढ़ाउंदे आ और ये कित्थे दा इंसाफ है और ये सानू प्राप्त नहीं होया उहदी प्राप्ति वास्ते ये साड़ियां 4 मंगां और उंज मैं थोड़ा जिहा अपने पिछोकड़ विच जावां जदों सानू आजादी मिली है तदों साडे पुरखियां ने उंज कह लईए परमात्मा दे भाणे विच कह लईए ਇਹ ਗਲਤੀ ਕਰ ਚੁੱਕੇ ਪਰ ਉਸ ਵੇਲੇ ਇੱਕ ਸਾਵਧਾਨ ਕੀਤਾ ਸੀ ਮਿਸਟਰ ਜਲਾਹ ਨੇ ਕਹਿੰਦੇ ਆ ਮਾਸਟਰ ਜੀ ਤੁਹਾਨੂੰ ਆਪਣਾ ਹਿੱਸਾ ਮਿਲਦਾ ਤੁਸੀਂ ਕਿਉਂ ਨਹੀਂ ਲੈਂਦੇ ਉਹਨਾਂ ਨੇ ਕਿਹਾ ਅਸੀਂ ਆਪਣੀ ਕਿਸਮਤ ਜਿਹੜੀ ਆ ਆਪਣੇ ਹਿੰਦੁਸਤਾਨ ਦੇ ਨਾਲ ਜੋੜਨੀ ਆ ਕਹਿੰਦੇ ਠੀਕ ਆ ਮਾਸਟਰ ਜੀ ਤੁਸੀਂ ਗੁਲਾਮੀ ਦੇਖੀ ਹੈ ਪਰ ਜਦੋਂ ਤੁਸੀਂ ਗੁਲਾਮਾਂ ਦੀ ਗੁਲਾਮੀ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਅਸਲੀ ਗੁਲਾਮੀ ਕੀ ਹੁੰਦੀ ਹੈ ਪਰ ਜਿਸ ਵੇਲੇ ਤੁਹਾਨੂੰ ਇਹ ਮਹਿਸੂਸ ਹੋਵੇਗਾ ਤਦੋਂ ਸਮਾਂ ਬਹੁਤ ਅੱਗੇ ਲੰਘ ਚੁੱਕਾ ਹੋਵੇਗਾ ਔਰ ਉਸ ਵੇਲੇ ਤੁਹਾਡੇ ਪੱਲੇ ਪਛਤਾਵਾ ਹੀ ਪਏਗਾ ਔਰ ਦੇਖ ਰਹੇ ਹਾਂ ਸਾਡੇ ਲਈ ਹੋਰ ਕਾਨੂੰਨ ਹੈ ਔਰ ਬਾਕੀ ਦੂਸਰਿਆਂ ਵਾਸਤੇ ਹੋਰ ਕਾਨੂੰਨ ਹੈ ਕੋਈ ਵੀ ਜਦ ਤੋਂ ਪਾਰਟੀਸ਼ਨ ਹੋਈ ਹੈ ਔਰ 7-8 ਲੱਖ ਬੰਦਾ ਪੰਜਾਬ ਦਾ ਉਹ ਕਤਲੇਆਮ ਹੋਈ ਜ਼ਮੀਨਾਂ ਸਾਡੀਆਂ ਖੋਈਆਂ ਗਈਆਂ ਇੱਜ਼ਤ ਆਬਰੂ ਸਾਡੀ ਜਿਹੜੀ ਆ ਉਹ ਮਿੱਟੀ ਵਿੱਚ ਮਲਾਈ ਗਈ ਔਰ ਜਿੰਨਾ ਘਾਟਾ ਸਿੱਖ ਕੌਮ ਨੂੰ ਪਿਆ ਪੰਜਾਬ ਨੂੰ ਉਹ ਨਾ ਪੂਰਾ ਹੋਣ ਵਾਲਾ ਘਾਟਾ ਹੈ ਠੀਕ ਆ ਅਸੀਂ ਅੰਧ ਵਿਸ਼ਵਾਸ ਦੇ ਨਾਲ ਇਹਨਾਂ ਉੱਤੇ ਯਕੀਨ ਕੀਤਾ ਸੀ ਪਰ ਇਹਨਾਂ ਨੇ ਜੋ ਅਕਿਰਤ ਘਣਤਾ ਦਾ ਸਬੂਤ ਦਿੱਤਾ ਉਹ ਸ਼ਾਇਦ ਹੀ ਕੋਈ ਦੇ ਸਕਦਾ ਹੋਵੇ ਪਰ ਯਾਦ ਰੱਖਣਾ ਚਾਹੀਦਾ ਭਾਈ ਗੁਰਦਾਸ ਜੀ ਦਾ ਫਰਮਾਨ ਹੈ ਕਿ ਸੰਸਾਰ ਦੇ ਉੱਤੇ ਧਰਤੀ ਉੱਤੇ ਵੱਡੇ ਵੱਡੇ ਦਰੱਖਤ ਆ ਕੋਈ ਧਰਤੀ ਨੂੰ ਭਾਰ ਨਹੀਂ ਲੱਗਦਾ ਵੱਡੇ ਵੱਡੇ ਪਹਾੜ ਆ ਉਹਨਾਂ ਦਾ ਭਾਰ ਕੋਈ ਨਹੀਂ ਲੱਗਦਾ ਸਮੁੰਦਰ ਆ ਉਹਨਾਂ ਦਾ ਭਾਰ ਕੋਈ ਨਹੀਂ ਲੱਗਦਾ ਔਰ ਜੀ ਜਾਂ ਤਾਂ ਇੰਨੇ ਅਰਬਾਂ ਖਰਬਾਂ ਦੀ ਗਿਣਤੀ ਵਿੱਚ ਉਹਦਾ ਭਾਰ ਧਰਤੀ ਨੂੰ ਨਹੀਂ ਲੱਗਦਾ ਪਰ ਕਿਹਨਾਂ ਦਾ ਭਾਰ ਧਰਤੀ ਨੂੰ ਲੱਗਦਾ ਭਾਈ ਸਾਹਿਬ ਕਹਿੰਦੇ ਭਾਰੇ ਭੂਈ ਅਕਿਰਤ ਘਣ ਮੰਦੀ ਹੋ ਮੰਦੇ ਇਹ ਸਾਡੇ ਨਾਲ ਅਕਿਰਤ ਘਣਤਾ ਇਹਨਾਂ ਨੇ ਕੀਤੀ ਆ ਔਰ ਜਦੋਂ ਸਾਡੇ ਕੋਲੋਂ ਕੰਮ ਲੈਣਾ ਹੁੰਦਾ ਉਸ ਵੇਲੇ ਦੇਸ਼ ਵਾ ਵਰ ਮੋਹੇ ਵਾ ਸ਼ੁਭ ਕਰਮਨ 'ਤੇ ਕੰਮ ਹੋਣਾ ਡਰੂੰ ਇਸ ਪ੍ਰਕਾਰ ਦੇ ਨਾਅਰੇ ਦੇ ਕੇ ਕਲਗੀਧਰ ਪਾਤਸ਼ਾਹ ਜੀ ਦੇ ਸਿੱਖ ਬੜੀ ਬਹਾਦਰ ਕੌਮ ਹੈ ਕੰਮ ਲੈ ਲਿਆ ਜਾਂਦਾ ਪਰ ਜਿਸ ਵੇਲੇ ਸਾਡਾ ਕੋਈ ਰਾਈਟ ਬਣਦਾ ਉਸ ਵੇਲੇ ਸਭ ਤੋਂ ਪਹਿਲਾਂ ਤੋਹਫ਼ਾ ਸਾਨੂੰ ਦਿੱਤਾ ਗਿਆ ਜਰਾਇਮ ਪੇਸ਼ਾ ਕੌਮ ਦਾ ਅੰਬਾਲੇ ਤੋਂ ਗਾਂ ਇਹਨਾਂ ਨੂੰ ਜਾਣ ਨਾ ਦਿੱਤਾ ਜਾਵੇ ਕਿਉਂਕਿ ਜਰਾਇਮ ਪੇਸ਼ਾ ਕੌਮ ਹੈ ਭਾਵ ਲੁੱਟਮਾਰ ਕਰਕੇ ਖਾਣ ਵਾਲੀ ਔਰ ਇਹਨਾਂ ਦਾ ਕਿੱਤਾ ਆ ਇਹ ਸਾਨੂੰ ਉਦੋਂ
आज़ादी का अवदाना जा तोहफा दिता गया। उस तो बाद आप देखते हैं किन्ने संघर्ष लड़े आ और पंजाबी सूबे का मोर्चा और धर्मयुद्ध मोर्चा और सारिया विच दास नूं अदे वड्डे महापुरखां नूं जाण दा सुभाग प्राप्त होया। और उस तो बाद हुण आपां देखदे हां जो ये मोर्चा लग्गा है ये आर पार की लड़ाई आ। इस तो बाद कौम जिहड़ी एक अक चुकी है कि नित मोर्चा लग जांदा है मुड़ के फिर कोई सा प्राप्ति तो बगैर सानू मोर्चा छड्डणा पैंदा है। और हुण जिहड़ा मोर्चा लग्गा धन धन सतगुरु गुरु ग्रंथ साहिब सच्चे पातशाह जी दे चरणां विच अरदास बेनती करके साढ़े आदि सत्कारयोग जथेदार साहब सरदार अपने जगतार सिंह जी हवारा उन्हां दे धर्मी पिता सरदार गुरचरण सिंह जी और सरदार पाल सिंह जी फ्रांस सरदार बलविंदर सिंह जी लोक लहर वाले और उन्हां दे नाल सारे वकील साहबान बड़े सियाने ते सोझी रखण वाले आ। और सारे एक बहुत खुशी की गल आ, मैं एक दिन मोर्चे का देख रहा सदों कल ही तुम गिरफ्तारी दी है, उन्होंने पूछा तुम ये फैसला किमें करते हो और उस वेले उत्तर देना किया बलविंदर सिंह होर ने कि शाम को 7:30 बजे मीटिंग होंगी आ, जिन्हें भी आप मोर्चे चलाने जर जिन्हें सुहिरद सज्जन बैठे होंगे आप सलाह करी दी है ਅਤੇ ਕੱਲ੍ਹ ਨੂੰ ਆਪਾਂ ਕੀ ਕਰਨਾ ਲੇਖਾ ਜੋਖਾ ਕਰੀਦਾ। ਔਰ ਉਸ ਤੋਂ ਬਾਅਦ ਫਿਰ ਸੰਗਤ ਦੀ ਮਨਜ਼ੂਰੀ ਲੈ ਕੇ ਅਗਲਾ ਪ੍ਰੋਗਰਾਮ ਉਲੀਕਿਆ ਜਾਂਦਾ। ਇਹ ਜਿਹੜਾ ਮੋਰਚਾ ਹੈ ਕਿਸੇ ਇੱਕ ਵਿਸ਼ੇਸ਼ ਵਿਅਕਤੀ ਦਾ ਨਹੀਂ, ਇਹ ਸੰਗਤ ਦਾ ਮੋਰਚਾ ਔਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਿਹਦੇ ਵਿੱਚ ਬਿਰਾਜਮਾਨ ਹਰ ਵੇਲੇ ਹੋ ਕਰਕੇ ਸਾਨੂੰ ਦਰਸ਼ਨ ਦੀਦਾਰ ਅਤੇ ਅਗਵਾਈ ਬਖਸ਼ਿਸ਼ ਕਰਦੇ ਆ। ਔਰ ਇਹ ਜਿਹੜਾ ਮੋਰਚਾ ਜਿੱਦਣ ਆਪਾਂ ਸੋ ਮੈਂ ਥੋੜ੍ਹਾ ਜਿਹਾ 2 ਮਿੰਟ ਉਲਾਂਭੇ ਜਾਵਾਂ, ਪਹਿਲੇ ਦਿਨ ਜਦੋਂ ਮੈਂ ਆਇਆ ਸੀ ਤਦੋਂ ਵੀ ਮੇਰੀ ਸਿਹਤ ਖਰਾਬ ਸੀ ਔਰ ਉਦਣ ਜਾਂਦਿਆਂ ਰਾਤ ਨੂੰ 1:30-2 ਵਜ ਗਿਆ, ਚੈਸਟ ਇਨਫੈਕਸ਼ਨ ਹੋ ਗਈ ਔਰ 6-7 ਦਿਨ ਹੋਸਪਿਟਲ ਰਹਿਣਾ ਪਿਆ, ਨਾਲ ਥੋੜ੍ਹਾ ਹਾਰਟ ਅਟੈਕ ਆ ਗਿਆ। ਹੁਣ ਵੀ ਜ਼ਿਆਦਾ ਤੁਰਾਂ ਜਾਂ ਬੋਲਾਂ ਤਾਂ ਸਾਹ ਚੜ੍ਹਦਾ, ਪਰ ਫਿਰ ਵੀ ਅੱਜ 7 ਤਰੀਕ ਸੀ, ਮੈਂ ਆਪਣਾ ਫਰਜ਼ ਸਮਝ ਕੇ ਆਪਣੇ ਇਲਾਕੇ ਦੇ ਮੋਹਤਬਾਰ 2 ਦਿਨ ਪਹਿਲਾਂ ਇਹਨਾਂ ਨੂੰ ਬੇਨਤੀ ਕੀਤੀ ਔਰ ਸਾਰੇ ਹੀ ਜਿਨ੍ਹਾਂ ਦੇ ਵਿੱਚ ਸਰਦਾਰ ਮਨਜੋਤ ਸਿੰਘ ਜੀ, ਦੀਪ ਸਿੰਘ ਸੇਵਾ ਦਲ, ਸਰਦਾਰ ਜੁਝਾਰ ਸਿੰਘ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਡਾਕਟਰ ਮਨਦੀਪ ਸਿੰਘ ਜੀ, ਭਾਈ ਘਨੱਈਆ ਵੈਲਫੇਅਰ ਸੁਸਾਇਟੀ, ਸਰਦਾਰ ਮਨਦੀਪ ਸਿੰਘ ਜੀ ਲੈਂਡ ਸੁਸਾਇਟੀ, ਸਿੰਘ ਲੈਂਡ ਸੁਸਾਇਟੀ, ਸਰਦਾਰ ਅਵਤਾਰ ਸਿੰਘ ਜੀ ਸਿਕਰੀ, ਸਾਡਾ ਏਕਾ ਜਿੰਦਾਬਾਦ, ਇਹ ਸਾਰੀਆਂ ਜਥੇਬੰਦੀਆਂ ਅਤੇ ਹੋਰ ਜਿੰਨੇ ਵੀ ਗੁਰੂ ਪਿਆਰੇ ਆਪਣੇ ਗੁਰਸਿੱਖਾਂ ਦੇ ਨਾਲ ਜਿਹੜੇ ਬੰਦੀ ਹਨ ਉਹ ਪਿਆਰ ਰੱਖਦੇ ਅਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਇਸ਼ਟ ਮੰਨਦੇ ਹਨ, ਇਹ ਆਪਣਾ ਇਨਸਾਫ ਲੈਣ ਵਾਸਤੇ ਅੱਜ ਫਿਰ ਸ਼ਮੂਲੀਅਤ ਕਰਨਾ ਕੀਤੀ ਹੈ। ਔਰ ਦਾਸ ਇੱਕ ਬੇਨਤੀ ਕਰੇਗਾ ਕਿਉਂਕਿ ਕਈ ਵਾਰੀ ਆਪਾਂ ਪਿੱਛੇ ਵੀ ਆਪਾਂ ਬੇਨਤੀ ਕੀਤੀ ਹੈ ਔਰ ਪਿੰਡਾਂ 'ਚ ਵੀ ਕਰ ਰਹੇ ਹਾਂ ਕਿ ਇੱਕ ਸਮਾਂ ਆਇਆ ਜਦੋਂ ਸਾਡੇ ਉੱਤੇ ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆਇਆ ਕੋਪ ਹਰੀੜੇ ਦੇ ਮੈਦਾਨ ਵਿੱਚ, ਉਸ ਨੇ ਅਚਾਨਕ ਸਿੰਘਾਂ ਉੱਤੇ ਹਮਲਾ ਕਰ ਦਿੱਤਾ। ਆਪ ਸਾਰਿਆਂ ਨੂੰ ਪਤਾ ਜਿਹਦੇ ਵਿੱਚ 35,000 ਤੋਂ ਉੱਪਰ ਸਿੰਘ ਸਿੰਘਣੀਆਂ ਬੱਚੇ ਸ਼ਹੀਦ ਹੋਏ। ਜਦੋਂ ਉਸ ਨੇ ਹੱਲਾ ਕੀਤਾ, ਕੁਝ ਸਿੰਘ ਸਨ ਉਹ ਪਰਿਵਾਰਾਂ ਨੂੰ ਟੱਬਰਾਂ ਨੂੰ ਵੀ ਸਾਂਭਦੇ ਸਨ, ਅਤੇ ਉਸ ਵੇਲੇ ਸਰਦਾਰ ਚੜ੍ਹਤ ਸਿੰਘ ਨੇ ਸੋਸਾਰ ਜੱਸਾ ਸਿੰਘ ਆਲੂਵਾਲੀਆ ਅਤੇ ਹੋਰ ਮਿਸਲਾਂ ਜਿੰਨੀਆਂ ਵੀ ਸਨ ਇਕੱਠੀਆਂ ਹੋਈਆਂ, ਉਹਨਾਂ ਨੇ ਕਹਿਣਾ ਕੀਤਾ ਕਿ 4 ਸਫੇਰੇ ਆਪਾਂ ਜਿਹੜੀਆਂ 12 ਮਿਸਲਾਂ ਹੈ ਇਹ ਇਕੱਲੀ ਇਕੱਲੀ ਆਪਣੇ ਝੰਡੇ ਹੇਠ ਲੜ ਕੇ ਅਬਦਾਲੀ ਦੇ ਦੰਦ ਖੱਟੇ ਕਰਨ। ਪਰ ਸਰਦਾਰ ਚੜ੍ਹ ਸਿੰਘ ਨੇ ਜਦੋਂ ਇਹ ਸੁਝਾਅ ਦਿੱਤਾ, ਸਰਦਾਰ ਜੱਸਾ ਸਿੰਘ ਜੀ ਆਲੂਵਾਲੀਆ ਉਸ ਨੇ ਕਹਿਣਾ ਕੀਤਾ ਜੋ ਪੰਥ ਪ੍ਰਕਾਸ਼ ਵਿੱਚ ਲਿਖਣਾ ਕੀਤਾ, ਕਹਿੰਦੇ ਮਿਸਲ ਵੰਡ ਆਪ ਕਾਬੂ ਹੁਣ ਨਾ ਪਾਵੋ, ਕਹਿੰਦੇ ਹੁਣ ਆ ਜਿਹੜਾ ਸਮਾਂ ਹੈ ਇਹ ਵੀ ਮੈਂ ਸ਼ੁਕਰ ਚੱਕੀਆਂ ਹਾਂ, ਮੈਂ ਸ਼ਹੀਦ ਮਿਸਲਾਂ ਦਾ, ਮੈਂ ਘਈਆ ਘਨੱਈਆ ਮਿਸਲ ਦਾ ਸਰਦਾਰ ਹਾਂ,
ਇਹ ਵੰਡ ਨਾ ਪਾਓ ਔਰ ਰਲ ਮਿਲ ਖੜ ਤੁਰਮ ਪੰਥ ਬਚਾਵੋ। ਇਸ ਵੇਲੇ ਆਪਣੀ ਹੋਂਦ ਨੂੰ ਬਚਾਉਣ ਦਾ ਸਾਡਾ ਇੱਕ ਇਹ ਮੌਕਾ ਹੈ ਔਰ ਕਿਉਂਕਿ ਸਾਡੀ ਹੋਂਦ ਨੂੰ ਇਹਨੇ ਕਹਿ ਲਈਏ ਸਾਰਾ ਹੀ ਹਿੰਦੁਸਤਾਨ ਮਿਟਾਉਣ ਵਾਸਤੇ ਭਾਵੇਂ ਸਿੱਖ ਜਿਹੜੇ ਆ ਖੜਕ ਭੁਜਾ ਜੇ ਦੇਸ਼ ਵਿੱਚ ਭੁੱਖਮਰੀ ਪੈਂਦੀ ਹੈ ਅਤੇ ਉਹਨਾਂ ਦਾ ਪੇਟ ਪੂਰਤੀ ਵਾਸਤੇ ਅੰਨ ਗ੍ਰੀਨ ਰੈਵੋਲਿਊਸ਼ਨ ਕਰਕੇ ਅਤੇ ਵਾਧੂ ਅੰਨ ਪੈਦਾ ਕਰ ਦਿੱਤਾ ਜਾਂਦਾ। ਜੇ ਕਿਤੇ ਆਪਾਂ ਦੇਖਦੇ ਜਿਸ ਵੇਲੇ ਚੌਧਰੀ ਸੀ ਔਰ ਫੌਜਾਂ ਦਾ ਮਾਲਕ ਔਰ ਮੁਖੀ ਸੀ ਜਰਨੈਲ ਸਰਦਾਰ ਹਰਬਖਸ਼ ਸਿੰਘ ਜੀ, ਜਦੋਂ ਉਸਨੇ ਕਹਿ ਦਿੱਤਾ ਕਿ ਇਹਨਾਂ ਕੋਲ ਪੈਟਰਨ ਟੈਂਕ ਹੈ, ਤੁਸੀਂ ਪਿੱਛੇ ਬਿਆਸ 'ਤੇ ਆ ਜਾਓ, ਉਸਨੇ ਹੁਕਮ ਮੰਨਣ ਤੋਂ ਨਾ ਕਰ ਦਿੱਤੀ। ਕਹਿਣ ਲੱਗੇ ਅੱਗੇ ਆਪਾਂ ਨਨਕਾਣਾ ਸਾਹਿਬ ਲਈ ਅਰਦਾਸਾਂ ਕਰਦੇ ਹਾਂ, ਹੁਣ ਆਪਾਂ ਦਰਬਾਰ ਸਾਹਿਬ ਅਤੇ ਬਾਕੀ ਗੁਰਧਾਮਾਂ ਲਈ ਅਰਦਾਸਾਂ ਕਰਿਆ ਕਰਾਂਗੇ, ਮੈਂ ਤੇਰਾ ਹੁਕਮ ਮੰਨਣ ਨੂੰ ਤਿਆਰ ਨਹੀਂ। ਔਰ ਥੋੜ੍ਹੇ ਜਿਹੇ ਹਥਿਆਰਾਂ ਦੇ ਨਾਲ ਔਰ ਥੋੜ੍ਹੇ ਸਿੰਘਾਂ ਦੇ ਨਾਲ ਐਸੀ ਦਿਲ ਲਾ ਕੇ ਔਰ ਆਪਾਂ ਨਿਸ਼ਾਵਰ ਕਰਕੇ ਉਹਨਾਂ ਨੇ ਯੁੱਧ ਕੀਤਾ, ਇਸ਼ੋਗਲ ਨਹਿਰ ਤੱਕ ਉਹਨਾਂ ਨੂੰ ਧੱਕ ਦਿੱਤਾ। ਕਹਿਣ ਤੋਂ ਭਾਵ ਸਿੰਘਾਂ ਦੇ ਵਿੱਚ ਇਹ ਜਿਹੜਾ ਬਲ ਹੈ ਇਹੀ ਇਹਨਾਂ ਨੂੰ ਰੜਕਦਾ। ਜਿਵੇਂ ਆਪਾਂ ਦੇਖਦੇ ਹਾਂ ਇੱਕ ਵਾਰੀ ਇੱਕ ਜੱਟ ਅਤੇ ਬਾਣੀਆਂ ਦਾ ਮੁੰਡਾ ਲੜ ਪਏ, ਬਾਣੀਆਂ ਦਾ ਮੁੰਡਾ ਉੱਤੇ ਅਤੇ ਜੱਟ ਹੇਠਾਂ ਸੀਗਾ, ਉਹ ਹੇਠਾਂ ਪਿਆ ਰੋਈ ਜਾਵੇ। ਉਹ ਪੁੱਛਿਆ ਕਿਸੇ ਨੇ ਵੀ ਤੂੰ ਤਾਂ ਉੱਪਰ ਹਾਂ ਅਤੇ ਹੇਠਾਂ ਪਿਆ ਹੋਇਆ ਉਹ ਆ ਜਿਹਦਾ ਤੇਰਾ ਭੂੜ ਹੋਇਆ। ਕਹਿਣ ਲੱਗਾ ਰੋਂਦਾ ਮੈਂ ਇਸ ਕਰਕੇ ਹੈ ਵੀ ਜਦੋਂ ਇਹ ਹੇਠੋਂ ਨਿਕਲਿਆ ਇਸ ਨੇ ਮੇਰੀ ਖੈਰ ਨਹੀਂ ਛੱਡਣੀ, ਮੈਨੂੰ ਮਾਰਨਾ, ਔਰ ਉੱਤੇ ਪਿਆ ਰੋਈ ਜਾਂਦਾ। ਸੋ ਇਸ ਪ੍ਰਕਾਰ ਪਤਾ ਨਹੀਂ ਇਹਨਾਂ ਨੂੰ ਕੀ ਡਰ ਹੈ। ਜਿੰਨਾ ਸਿੱਖ ਕੌਮ ਦਾ ਵਫ਼ਾਦਾਰ ਹੈ, ਜਿੰਨਾ ਸਿੱਖ ਦੇਸ਼ ਭਗਤ ਹੈ, ਜਿੰਨਾ ਸਿੱਖ ਆਪਣੇ ਅਕੀਦੇ ਅਤੇ ਗੁਰੂ ਦੇ ਪ੍ਰਥਾਏ ਦ੍ਰਿੜਤਾ ਰੱਖਦਾ ਹੈ, ਔਰ ਹੋਰ ਕੋਈ ਕੌਮ ਐਸੀ ਨਹੀਂ। ਸੋ ਇਸ ਕਰਕੇ ਸਾਡੀਆਂ ਚਾਰ ਮੰਗਾਂ ਜਿਹੜੀਆਂ ਜੇ ਉਹ ਗਲਤ ਹਨ ਤਾਂ ਟੇਬਲ 'ਤੇ ਬਹਿ ਕੇ ਦੱਸਣ ਵੀ ਆਹ ਭਾਈ ਤੁਹਾਡੀ ਮੰਗ ਜਿਹੜੀ ਹੈ ਗੈਰ ਵਾਜਬ ਹੈ, ਇਹ ਪੂਰੀ ਨਹੀਂ ਕੀਤੀ ਜਾ ਸਕਦੀ। ਸਾਰੀਆਂ ਜਿਹੜੀਆਂ ਮੰਗਾਂ ਕਾਨੂੰਨ ਦੇ ਅਧਿਕਾਰ ਵਿੱਚ ਹੈ ਔਰ ਉਸ ਅਧਿਕਾਰ ਖੇਤਰ ਵਿੱਚ ਹੈ, ਔਰ ਇਹ ਆਪਣੇ ਆਪ ਉਹਨਾਂ ਨੂੰ ਕਰ ਦੇਣਾ ਚਾਹੀਦਾ। ਨਹੀਂ ਤਾਂ ਆਪਾਂ ਸਾਰੇ ਜਿਵੇਂ ਕਹਿੰਦੇ ਹੁੰਦੇ ਆ ਵੀ ਪੰਜਾਬ ਦੇ ਜੰਮੀਆਂ ਨੂੰ ਨਿਤ ਮੁਹਿੰਮਾਂ। ਸੋ ਜਿਵੇਂ ਮੈਂ ਬੇਨਤੀ ਕਰਾਂਗਾ ਉੱਧਰ ਵੀ ਆਪਣੇ ਇਲਾਕੇ ਸਾਰਿਆਂ ਨੂੰ ਕੀਤੀ ਆ, ਭਾਈ ਹਰ ਘਰ ਦਾ ਇੱਕ ਪ੍ਰਾਣੀ ਜ਼ਰੂਰ ਹਫ਼ਤੇ ਵਿੱਚ 10 ਦਿਨੀ ਜਥਾ ਬਣਾ ਕੇ ਅਤੇ ਇਸ ਕੌਮੀ ਇਨਸਾਫ ਮੋਰਚੇ ਵਿੱਚ ਆਪਣੀ ਹਾਜ਼ਰੀ ਭਰਿਆ ਕਰੋ। ਤਦ ਹੀ ਆਪਾਂ ਗੁਰੂ ਨੂੰ ਮੱਥਾ ਟੇਕਿਆ, ਗੁਰੂ ਦੀ ਬਾਣੀ ਪੜ੍ਹੀ, ਗੁਰੂ ਦਾ ਭੈ ਭਾਵ ਨਹੀਂ ਅਦਬ ਸਤਿਕਾਰ ਤਦ ਹੀ ਰਹਿ ਸਕਦਾ ਜੇ ਇਸੇ ਪ੍ਰਕਾਰ ਆਪਾਂ ਇਹਦੇ ਵਿੱਚ ਸਫਲਤਾ ਨਾ ਪ੍ਰਾਪਤ ਕਰ ਸਕੇ, ਇਹਨਾਂ ਦੇ ਹੌਸਲੇ ਹੋਰ ਵੱਧ ਜਾਣਗੇ। ਸੋ ਇਸ ਕਰਕੇ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਇਸੇ ਪ੍ਰਕਾਰ ਛੋਟੀਆਂ ਮੋਟੀਆਂ ਜਿੰਨੀਆਂ ਵੀ ਜਥੇਬੰਦੀਆਂ, ਉਹ ਆਪਣੇ ਮਤਭੇਦ ਭੁਲਾ ਕਰਕੇ ਅਤੇ ਜ਼ਰੂਰ ਇਸ ਕੌਮੀ ਇਨਸਾਫ ਮੋਰਚੇ ਵਿੱਚ ਆਪਣੀ ਹਾਜ਼ਰੀ ਲਵਾਉਣ। ਸੋ ਦਾਸ ਫਿਰ ਆਪ ਜੀ ਨੂੰ ਆਸਵਾਸ਼ਨ ਦਵਾਉਂਦਾ ਕਿ ਮੈਂ ਪਹਿਲਾਂ ਵੀ ਨਾਲ ਸੀ, ਉੱਥੇ ਪਹਿਲਾਂ ਮੰਥਨ ਮੀਟਿੰਗ 2 ਹੁੰਦੀ ਰਹੀ, ਫਿਰ ਉਸ ਤੋਂ ਬਾਅਦ ਮੋਰਚਾ ਲੱਗਿਆ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ ਵਿਖੇ। ਮੰਥਨ ਮੀਟਿੰਗ ਚੰਗੀ ਤਰ੍ਹਾਂ 2 ਵਿਚਾਰ ਕਰਨ ਤੋਂ ਉਪਰੰਤ, ਤਾਂ ਤਾਂ ਇਸੇ ਪ੍ਰਕਾਰ ਦਾਸ ਅਤੇ ਸਾਰਾ ਸਾਡਾ ਇਲਾਕਾ ਜਿਹੜਾ ਹੈ, ਔਰ ਤਕਰੀਬਨ 3 ਪਹਿਲਾਂ ਆਪਾਂ ਇਹਨਾਂ ਨੂੰ ਬੇਨਤੀ ਕੀਤੀ ਸੀ ਔਰ ਤਕਰੀਬਨ ਅੱਜ 150 ਤੋਂ ਉੱਪਰ ਛੋਟੇ ਵਹੀਕਲ ਹੈ, 3 ਬੱਸਾਂ ਸਾਰੀਆਂ ਭੜ ਕੇ ਜਿਹੜੀਆਂ ਉਹ ਇਸ ਮੋਰਚੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਹਾਜ਼ਰ ਹੋਈਆਂ, ਔਰ ਇਹ ਹਾਜ਼ਰੀ ਪ੍ਰਵਾਨ ਕਰਨੀ। ਬਾਕੀ ਜੋ ਵੀ ਸੇਵਾ ਹੋਵੇਗੀ ਸਾਡੇ ਪ੍ਰਬੰਧਕਾਂ ਵੱਲੋਂ ਤਾਂ ਉਹ ਹਰ ਤਰ੍ਹਾਂ ਨਾਲ ਕਰਨ ਨੂੰ ਤਿਆਰ ਹੈ। ਨਾਲ ਸੰਗਤਾਂ ਪ੍ਰਤੀ ਬੇਨਤੀ ਹੈ ਕਿ ਜੋ ਸਟੇਜ ਦੇ ਉੱਤੋਂ ਸਾਨੂੰ ਸਟੇਜ ਸਕੱਤਰ ਸਾਹਿਬ ਬਾਪੂ ਜੀ ਜਾਂ ਹੋਰ ਜਿਹੜੇ ਵੀ ਪ੍ਰਬੰਧਕ ਹੈ ਅਨੁਸ਼ਾਸਨ ਬਣਾਉਣ ਵਾਸਤੇ ਕਹਿੰਦੇ ਆ, ਉਹ ਆਪਾਂ ਨੂੰ ਜ਼ਰੂਰ ਉਸ ਅਨੁਸ਼ਾਸਨ ਵਿੱਚ ਰਹਿਣਾ ਚਾਹੀਦਾ, ਕਿਉਂਕਿ ਜਿੱਥੇ ਸਾਡੀ ਕੌਮ ਵਿੱਚ ਜੋਸ਼ ਹੈ ਉੱਥੇ ਨਾਲ ਹੋਸ਼ ਨੂੰ ਨਾਲ ਮਿਲਾ ਕੇ ਚੱਲਣਾ, ਤਾਂ ਜੋ ਜੋਸ਼ ਅਤੇ ਹੋਸ਼ ਦਾ ਸੁਮੇਲ ਹੋ ਕੇ
तो फिर आप कानूनी माहर भी जोड़े आ कल भी आप जी देखो सारी कौम खड़ी आ वकील भी खड़े आ किसान भी खड़े आ सारा एक एक गुरसिख बच्चे खड़े आ इस करके आपू पूर्ण आस है जिते गुरु ग्रंथ साहब सच्चे पातशाह जी की छत्र छाया हेठ ये मोर्चा संगत के रूप में लगा और बापू जी और सरदार अपने दूसरा बठिंडा जी भाई बलविंदर सिंह और ये सारे पाल सिंह जी फ्रांस और कहिंदे सन कि जिहड़ा भी फैसला होएगा संगत की सलाह के नाल होएगा बड़ा पारदर्शी होएगा किसी नाल अंदर बैठ के गुप्त मीटिंग करके कोई फैसला नहीं लिया जाएगा तुहाडी सारयां दी ज्ञात विच लिया के तुहाडी सहमति दे नाल ओह फैसला लिया जाएगा। सो मेरी फिर हाथ जोड़ के बेनती है कि वध तों वध संगतां लै करके इस मोर्चे नूं सहयोग दिओ तां जो अन्नी बोली सरकार जिहड़ी है उहदे कन्नां तक साडी इंसाफ लैण दी जो गुहार है जो मंग है वह पहुँच सके। सो दास इन्नियां बेनतियां करदा आप जी दे पासों खिमा दा जा सका फतेह बुलाओ वाहिगुरू जी का खालसा वाहिगुरू जी की फतेह।